massa, devi io. ये देखिए जी गाइस, ये सारी फिश मार्केट है, हर किस्म की आपको फिश मिल जाएगी। अस्सलाम वालेकुम भाईजान। भाईजान सब तो ज्यादा फिश केड़ी इत्थे सेल हुंदी है? सब तो ज्यादा इत्थे रोहू फिश ते डमरा फिश चलदी है। अच्छा जी, ते बगैर कड्डे तो भी फिश हुंदी ताड़ी कोल? बगैर कड्डे तो भी हुंदी, सॉल फिश हुंदी। भाईजान वो ये वाली फिश कौन सी है? ये वाली बाम। ये जरा दिखाएंगे जरा, ये जी बाम फिश है। ये बगैर कंडे तो हुंदी भाईजान? बगैर कंडे तो दरमियाना कंडा, दरमियाना कंडा हुंदा है। पूरे फैसलाबाद चो इत्थों ही जांदी है मछली? हाँ जी, पूरे फैसलाबाद की मंडी भी यही है, तो अड्डे भी इत्थे ही वड्डे आ, इत्थों ही जांदी है। फॉर्चून भी इत्थे ही विकदी है, ज़्यादा लोग आते हैं, तो पिछे आड़ता ने लोग जिहड़े फैसलाबाद के इर्द गिर्द ज़्यादा भी इत्थों ही लैके जांदे ने। साढ़े 500 रुपये, 600 रुपये, आ जिहड़ी 400 रुपये, आ साढ़े 300 रुपये, आ 320 रुपये, आ भी 320 रुपये आ। हेलो व्हाट्सअप गाइस, दिस इज दिलशाद एंड यू आर वाचिंग दिलशाद मुश्ताक व्लॉग। गाइस मैं इस वक्त फैसलाबाद की सबसे बड़ी फिश मार्केट में आया हुआ हूँ। ये नवल्टी पुल पुल है फैसलाबाद का, तो ये उसके नीचे मार्केट है। तो मेरे साथ ये अर्श आया हुआ है और ये देखे रिहान आया हुआ है। तो गाइस ये सारी ये मार्केट है, तो मैं आपको दिखाता हूँ सारी मार्केट में। सादरी का वीडियो काफ़ी इंटरेस्टिंग होने वाली है। बड़ी दूर दूर से यहाँ पे फिश लाई जाती है, पता नहीं कौन कौन से दरिया है जी से यहाँ पे फिश लाते हैं, और लोग भी यहाँ से बहुत फिश ले भी आते हैं। अभी भी बहुत रश है। अब मैं आपको दिखाने लगा हूँ फैसलाबाद की कंप्लीट फिश मार्केट। ये नवल्टी पुल है और ये सारे नीचे ये सब बैठे हुए हैं। ये सारा परचून का थोक का काम है, होलसेल का काम है सारा इनका। तो ये कहते हैं दरिया से जो फिश आती है और ये रात को यहाँ पर उतरती है, कंटेनर्स यहाँ पर आते हैं, तो दिन में ये सारी सेल हो जाती है। तो जो भी बड़ी बड़ी दुकानें हैं जहाँ पर फिश फ्राई करके लोग जो सेल करते हैं, जितने भी फिश शॉप्स हैं, तो वो सारे यहाँ पर आते हैं और यहाँ से फिश लेकर जाते हैं। अस्सलाम वालेकुम। ये सारी फिश है जी, ये आप देख रहे हैं, ये सारी मार्केट है, यहाँ पर लोग आ रहे हैं फिश लेकर जा रहे हैं। तो ये देखें, ये रास्ता थोड़ा सा ख़राब हुआ हुआ है, ये भी मैंने कहा चले आपको दिखा देता हूँ। मैं जो लास्ट टाइम आया था उस वक्त ये क्लियर था, यहाँ से गाड़ी वगैरह गुजर जाती है, लेकिन ये मेरा ख्याल सफाई वगैरह यहाँ पर प्रॉपर नहीं हो रही रास्ते पे।
ਇੱਥੇ ਪਰਚੂਨ ਵੀ ਆ। ਅੱਛਾ ਜੀ। ਹੋਲਸੇਲ ਵੀ ਆ। ਅੱਛਾ ਜੀ। ਇਹ ਤਕਰੀਬਨ 23 ਸਾਲ ਤੋਂ ਮਾਰਕੀਟ ਆ। ਅੱਛਾ ਜੀ। ਪਹਿਲੇ ਜੰਗ ਬਾਜ਼ਾਰ ਸੀਗੇ, ਹੁਣ ਇੱਥੇ ਬੈਠੇ ਹਾਂ ਜੀ। ਸਹੀ ਹੋ ਗਿਆ। ਅਤੇ ਤਕਰੀਬਨ 23 ਸਾਲ ਹੋ ਗਏ ਮੇਰੇ ਅੰਦਾਜ਼ੇ ਇੱਥੇ ਬੈਠਿਆਂ ਨੂੰ, ਅਤੇ ਮਾਸ਼ਾਅੱਲਾ ਠੀਕ ਆ, ਸ਼ੁਕਰ ਅੱਲਾ ਦਾ, ਕਮਾਈ ਕਰ ਰਹੇ ਹਾਂ, ਖਾ ਰਹੇ ਹਾਂ। ਇਹ ਕਿਹੜੀ ਫਿਸ਼ ਬਣਾ ਰਹੇ ਤੁਸੀਂ? ਇਹਨੂੰ ਕਹਿੰਦੇ ਆ ਜੀ ਰਹੂ। ਰਹੂ? ਗਰਾਸ ਰਹੂ। ਅੱਛਾ ਜੀ। ਕੁਛ ਸਿਲਵਰ ਰਹੂ। ਅੱਛਾ ਜੀ। ਸਭ ਤੋਂ ਜ਼ਿਆਦਾ ਕਿਹੜੀ ਫਿਸ਼ ਲੋਕ ਪਸੰਦ ਕਰਦੇ ਨੇ, ਜ਼ਿਆਦਾ ਜਿਹੜੀ ਲੈ ਕੇ ਜਾਂਦੇ ਨੇ ਲੋਕ? ਕਾਲਾ ਰਹੂ। ਅੱਛਾ ਜੀ। ਅਤੇ ਇਹ ਫਿਸ਼ ਕਿੱਥੋਂ ਆਉਂਦੀ ਹੈ ਇੱਥੇ ਮਾਰਕੀਟ ਦੇ ਵਿੱਚ? ਇਹ ਆਉਂਦੀ ਹੈ ਮੁਜ਼ੱਫਰਗੜ੍ਹ, ਡੇਰਾ ਇਸਮਾਇਲ ਖਾਂ, ਡੇਰਾ ਗਾਜ਼ੀ ਖਾਂ, ਕੋਟ ਅੱਧੂ, ਚਸ਼ਮਾ ਬਰਾਜ, ਹਰ ਜਗ੍ਹਾ 'ਤੇ ਆਉਂਦੀ ਹੈ ਤਕਰੀਬਨ। ਅੱਛਾ ਜੀ। ਅੱਛਾ, ਮੁਜ਼ੱਫਰਗੜ੍ਹ ਤੋਂ ਵੀ ਆਉਂਦੀ? ਜੀ, ਮੁਜ਼ੱਫਰਗੜ੍ਹ ਤੋਂ ਵੀ ਆਉਂਦੀ ਹੈ। ਸਹੀ ਹੈ। ਅਤੇ ਇਹ ਜਿੰਨੀਆਂ ਵੀ ਵੱਡੀਆਂ ਵੱਡੀਆਂ ਦੁਕਾਨਾਂ ਵਾਲੇ ਨੇ ਸਾਰੇ ਇੱਥੋਂ ਖਰੀਦਦੇ ਨੇ? ਫੈਸਲਾਬਾਦ 'ਚੋਂ? ਫੈਸਲਾਬਾਦ ਦੀ ਮੇਨ ਮਾਰਕੀਟ ਇਹ ਆ। ਵਜਨ ਹੈ ਕਿਹੜੀ ਫਿਸ਼ ਹੈ ਜੀ? ਸਿਲਵਰ ਰਹੂ। ਇਹ ਰਹੂ, ਇਹ ਲਈ ਸੋਲ। ਅਤੇ ਬਾਈਜਾਨ ਇਹ ਕਿਹੜੀ ਫਿਸ਼ ਹੈ? ਸ਼ੰਘਾਰੀ। ਇਹ ਕੰਡੇ ਵਾਲੀ ਹੁੰਦੀ, ਕੰਡੇ ਤੋਂ ਬਗੈਰ? ਅੱਛਾ ਜੀ। ਇੱਕ ਹੀ ਹੱਡੀ ਹੁੰਦੀ? ਸਹੀ। ਅਤੇ ਉਹ ਰਹੂ? ਅਸ਼ਰ ਬਖ ਇਹ ਦੇਖੇ ਜੀ, ਅਸ਼ਰ ਯਾਰ ਦੇਖ ਲਾ। ਭਾਈਜਾਨ ਕੀ ਹਾਲ ਹੈ? ਸਭ ਤੋਂ ਪਹਿਲੇ ਤਾਂ ਸਲਾਮ ਅਲੈਕਮ। ਹਾਂਜੀ, ਕਿਹੜੀ ਕਿਹੜੀ ਜਿਹੜੀ ਮੱਛਲੀ ਹੈ ਜ਼ਿਆਦਾਤਰ ਲੋਕ ਲੈ ਕੇ ਜਾਂਦੇ, ਜਿਹੜੇ ਲੋਕ ਪਸੰਦ ਕਰਦੇ ਨੇ? ਪਸੰਦ ਕਰਦੇ ਨੇ, ਸੋਲ ਕਰਦੇ ਨੇ, ਉਹ ਜਿਹੜਾ ਥੋੜ੍ਹੀ ਜਿਹੀ ਮਹਿੰਗੀ ਆ, ਕਾਲਾ ਰਹੂ ਹੈਗਾ, ਡਮਰਾ ਹੈਗਾ, ਸ਼ਿੰਗਾਰੀ ਹੈਗੀ ਨੇ ਜਿਹੜੀ ਜ਼ਿਆਦਾ ਚੱਲਦੀ ਆ, ਬਾਮ ਹੁੰਦਾ ਸਮੁੰਦਰੀ ਦੇਸੀ ਬਾਮ ਹੁੰਦਾ, ਉਹ ਘੱਟ ਆਉਂਦਾ ਜਿਹੜਾ ਕੁ, ਅਤੇ ਇਹ ਚੀਜ਼ਾਂ ਜ਼ਿਆਦਾ ਹੀ ਵਿਕਦੀਆਂ ਨੇ, ਅਤੇ ਇਹਨੂੰ ਲੋਕ ਜ਼ਿਆਦਾ ਪਸੰਦ ਕਰਦੇ ਨੇ। ਕਾਲਾ ਰਹੂ ਹੋ ਗਿਆ, ਡਮਰਾ ਹੋ ਗਿਆ, ਸੋਲ ਹੋ ਗਈ, ਸ਼ਿੰਗਾਰੀ ਹੋ ਗਈ, ਜਨਾਬ ਸਮੁੰਦਰੀ ਬਾਮ ਹੋ ਗਿਆ, ਇਹ ਜ਼ਿਆਦਾ ਵਿਕਦਾ ਵਾ, ਟੇਸਟੀ ਵੀ ਇਹੀ ਜ਼ਿਆਦਾ ਚੀਜ਼ਾਂ ਹੁੰਦੀਆਂ ਵਾ, ਅਤੇ ਲੋਕ ਖਰੀਦਦੇ ਵੀ ਜ਼ਿਆਦਾ ਇਹੀ ਨੇ। ਅੱਛਾ, ਤੁਸੀਂ ਇਹ ਦੱਸੋ ਕਿ ਕਿੱਥੋਂ ਆਉਂਦੀ ਹੈ ਮੱਛਲੀ, ਕਿੱਥੋਂ ਆਉਂਦੀ ਹੈ? ਭਾਜੀ ਫਾਰਮ ਦੀ ਵੀ ਆਉਂਦੀ ਆ, ਦਰਿਆਵਾਂ ਦੀ ਵੀ, ਦਰਿਆਵਾਂ ਦੀ ਘੱਟ ਆਉਂਦੀ, ਫਾਰਮਾਂ ਦੀ ਜ਼ਿਆਦਾ ਆਉਂਦੀ ਆ, ਸਮੁੰਦਰੀ ਵੀ ਆਉਂਦੀ ਆ, ਤਿੰਨੇ ਚਾਰਾਂ ਮੱਛੀਆਂ ਆਉਂਦੀਆਂ ਨੇ ਲਾ, ਅਤੇ ਜ਼ਿਆਦਾ ਜਿਹੜੀ ਨਾ ਫਾਰਮ ਦੀ ਆਉਂਦੀ ਆ, ਦਰਿਆਵਾਂ ਦੀ ਜ਼ਰਾ ਘੱਟ ਆਉਂਦੀ, ਸਮੁੰਦਰ ਦੀ ਬਹੁਤ ਜ਼ਿਆਦਾ ਆਉਂਦੀ ਆ, ਅਤੇ ਵਿਕਦੀ ਆ ਭਾਜੀ, ਸਾਰੀ ਵਿਕਦੀਆਂ ਨੇ। ਇਹ ਥੋੜ੍ਹਾ ਜਿਹਾ ਦੱਸੋਗੇ ਸਾਨੂੰ ਰਾਤ ਲਾ ਲਾ ਕੇ ਕਿਹੜੀ ਕਿਹੜੀ ਮਿਸ਼ ਆ ਅਤੇ ਇਹਦੇ ਕਿੰਨੇ ਕਿੰਨੇ ਰੇਟ ਨੇ? ਸਾਡੇ 500 ਰੁਪਈਏ, 600 ਰੁਪਈਏ, ਆਹ ਜਿਹੜੀ 400 ਰੁਪਈਏ, ਆਹ 350 ਰੁਪਈਏ, ਆਹ 320 ਰੁਪਈਏ, ਆਹ ਵੀ 320 ਰੁਪਈਏ ਆ, ਬਾਕੀ ਜਿਹੜੀ ਆ ਰੇਟੋ ਰੇਟ ਆ, ਜਿੱਦਾਂ ਦਾਣਾ ਵੱਡਾ ਰੇਟ ਜ਼ਿਆਦਾ ਵਾ, ਦਾਣਾ ਛੋਟਾ ਵਾ ਅਤੇ ਘੱਟ ਰੇਟ ਆ। ਅੱਛਾ ਜੀ। ਯਾਨੀ ਕਿ ਕਾਲਾ ਰਹੂ, ਸ਼ਿੰਗਾਰੀਆਂ ਜਿਹੜੀਆਂ ਪਈਆਂ ਚੀਜ਼ਾਂ ਹੈ, ਇਹ ਹੀ ਜ਼ਿਆਦਾ ਵਿਕਦੀਆਂ ਨੇ, ਇਹੀ ਮਸ਼ਹੂਰ ਨੇ। ਪੂਰੇ ਫੈਸਲਾਬਾਦ 'ਚੋਂ ਇੱਥੋਂ ਹੀ ਜਾਂਦੀ ਹੈ ਮੱਛਲੀ? ਹਾਂਜੀ, ਪੂਰੇ ਫੈਸਲਾਬਾਦ ਦੀ ਮੰਡੀ ਵੀ ਇਹੀ ਆ, ਅਤੇ ਅੱਡੇ ਵੀ ਇੱਥੇ ਹੀ ਵੱਡੇ ਆ, ਇੱਥੋਂ ਹੀ ਜਾਂਦੀ ਆ, ਇੱਥੇ ਫਰਚੂਨ ਵੀ ਇੱਥੇ ਹੀ ਵਿਕਦੀ ਆ, ਜ਼ਿਆਦਾ ਲੋਕ ਆਉਂਦੇ ਨੇ, ਅਤੇ ਪਿੱਛੇ ਆੜਤਾਂ ਨੇ ਲੋਕ ਜਿਹੜੇ ਫੈਸਲਾਬਾਦ ਦੇ ਇਰਦ ਗਿਰਦ, ਜ਼ਿਆਦਾ ਵੀ ਇੱਥੋਂ ਹੀ ਲੈ ਕੇ ਜਾਂਦੇ। ਮੈਂ ਉਹ ਦੇਖ ਰਿਹਾ, ਉਹ ਡੱਬੇ ਬੰਦ ਹੈਗੇ ਨੇ, ਉਹ ਦੇਖੋ ਉਹ ਕੀ? ਉਹ ਭਾਜੀ ਝਿੰਗਾ ਹੋ ਗਿਆ, ਪਾਪਲੇਟ ਹੋ ਗਈ, ਉਹ ਡੱਬਿਆਂ 'ਚ ਹੀ ਆਉਂਦੀ ਆ, ਦੋ ਤਿੰਨ ਮੱਛੀਆਂ ਜਿਹੜੀਆਂ ਨੇ ਮਹਿੰਗੀਆਂ ਨੇ, 1700, 1800, 2000, ਉਹ ਆਹ ਜਿਹੜੀਆਂ ਨੇ ਆਮ ਆਉਂਦੀਆਂ, ਚੱਲਦੀਆਂ ਵੀ ਜ਼ਿਆਦਾ ਨੇ, ਹਰ ਆਦਮੀ ਲੈ ਲੈਂਦਾ ਉਹਨਾਂ ਨੂੰ ਭਾਈ ਤਕੜੇ ਹੀ ਬੰਦੇ ਲੈਂਦੇ ਆ ਡੱਬੇ ਵਾਲੇ। ਇਹ ਬਰਫ਼ ਦੇ ਵਿੱਚ ਲੱਗੀ ਹੁੰਦੀ ਹੈ, ਆਹ ਪਿੱਛੋਂ ਵੀ ਬਰਫ਼ 'ਚ ਹੀ ਆਉਂਦੀ ਹੈ। ਇਹ ਬਰਫ਼ ਜਦੋਂ ਮੱਛੀ ਬਾਹਰ ਨਿਕਲ ਜਾਂਦੀ ਆ, ਉਦੋਂ ਬਰਫ਼ ਦਾ ਕਨੈਕਸ਼ਨ ਸ਼ੁਰੂ ਹੋ ਜਾਂਦਾ, ਬਰਫ਼ ਤੋਂ ਲੈਦਾ ਰੱਖੀਏ ਤਾਂ ਖਰਾਬ ਹੋ ਜਾਂਦੀ ਹੈ, ਇਹ ਜਦੋਂ ਤੀਕਰ ਪਈ ਰਹਿਣੀ ਆ ਉਦੋਂ ਤੀਕਰ ਬਰਫ਼ 'ਚ ਹੀ ਰਹਿਣੀ ਹੈ। ਸਹੀ ਹੋ ਗਿਆ। ਇਹ ਜਿੱਦਾਂ ਹੀ ਸਮੁੰਦਰ 'ਚੋਂ ਆਉਣੀ ਹੈ ਜਾਂ ਫਾਰਮ ਤੋਂ ਬਾਹਰ ਨਿਕਲਣੀ ਹੈ? ਵੀ ਆਉਣੀ ਹੈ, ਦਰਿਆ ਦੀ ਹੋਵੇ, ਸਮੁੰਦਰ ਦੀ ਹੋਵੇ, ਫਾਰਮ ਦੀ ਹੋਵੇ, ਬਰਫ਼ ਤੋਂ ਇਲਾਵਾ ਮੱਛੀ ਨਹੀਂ ਰਹਿ ਸਕਦੀ, ਸਮੈਲ ਮਾਰ ਜਾਂਦੀ, ਉਹ ਉਹਦਾ ਖਿਆਲ ਰੱਖਣਾ ਹੀ ਪੈਂਦਾ। ਇਹ ਇਸੇ ਤਰ੍ਹਾਂ ਹੀ ਰਸ਼ ਇੱਥੇ ਲੱਗਾ ਰਹਿੰਦਾ? ਹਾਂਜੀ, ਇੱਥੇ ਹੀ ਲੱਗਾ ਰਹਿੰਦਾ, ਕਿਉਂਕਿ ਪੂਰੇ ਫੈਸਲਾਬਾਦ ਦੇ ਵਿੱਚੋਂ ਮੱਛੀ ਪਰਚੂਨ ਵੀ ਇੱਥੇ ਹੀ ਵਿਕਦੀ ਆ, ਆੜਤਾਂ ਵੀ ਇੱਥੇ ਹੀ, ਇੱਥੇ ਹੀ ਲੈ ਕੇ ਜਾਂਦੇ। ਅਤੇ ਰਾਤ ਕਿੰਨੇ ਵਜੇ ਤੱਕ ਮਾਰਕੀਟ ਖੁੱਲ੍ਹੀ ਰਹਿੰਦੀ? ਇਹ 2 ਵਜੇ ਤੀਕਰ ਖੁੱਲ੍ਹੀ ਰਹਿੰਦੀ ਹੈ ਜੀ, 2-3 ਵੱਜ ਜਾਂਦੇ ਨੇ, ਸੁਬਾਹ ਤੋਂ ਲਾ ਕੇ 2-3 ਵੱਜ ਜਾਂਦੇ। ਤੁਸੀਂ ਗਾਈਜ਼ ਆਪ ਦੇਖ ਰਹੇ ਹੈ, ਇਹ ਸਾਰੀ ਕਿ ਸਾਰੀ ਫਿਸ਼ ਮਾਰਕੀਟ ਹੈ, ਉਹ ਅੱਗੇ ਤੱਕ ਜਾਂਦੀ ਹੈ, ਤੋ ਕੁਛ ਭਾਈਓ ਨੇ ਜੋ ਹੈ ਨਾ ਉਹ ਇਸ ਸਾਈਡ ਪਰ ਵੀ ਲਗਾਈ ਹੋਈ ਹੈ ਫਿਸ਼, ਤੋ ਇਹ ਜ਼ਿਆਦਾਤਰ ਇਹ ਦੇਖੇ, ਇਹ ਪੁਲ ਕੇ ਨੀਚੇ ਹੈ, ਨਵਲਟੀ ਪੁਲ ਹੈ, ਤੋ ਉਸਕੇ ਨੀਚੇ ਇਹ ਫਿਸ਼ ਮਾਰਕੀਟ ਹੈ। ਤਕਰੀਬਨ ਮੈਨੇ ਆਪਕੋ ਸਾਰੀ ਕੇ ਸਾਰੀ ਜੋ ਹੈ ਨਾ ਫਿਸ਼ ਦਿਖਾ ਰਹੀ ਹੈ ਇਸ ਵਕਤ,
तो बहुत सी किस्म की यहाँ पर मछलियाँ थी और मैंने सबका ही पूछा, तो कटिंग वगैरह भी हो रही थी, वो भी मैंने आपको दिखाई। तो हाँ भाई आशिर, फिश मार्केट का ब्लॉग बनाने में बहुत मज़ा आया, बड़ी अजीब अजीब मछली जो मैंने अभी तक नहीं देखी, आज देखी है। तो जी गाइस, मेरी वीडियो को लाइक शेयर कर दीजिएगा, मेरे चैनल को सब्सक्राइब कर दीजिएगा, मैं आपके लिए ऐसी और इंटरेस्टिंग वीडियोस लेके आता रहूँगा। अपना बहुत बहुत ख्याल रखें, मेरी दुआ में याद रखें। आज के लिए इतना ही, अल्लाह हाफिज़।